किसान संघर्ष पिछले लंबे समय तो चल रहा है और इस किसान संघर्ष के हर धिर ने अपना योगदान पाया। ये गोदी मीडिया जो भारत के अपने टीवी चैनलों के राही बहुत झूठ फैला रहा है उसनों तोड़न वास्ते जो सब तो वड्डा प्लेटफॉर्म है मैं लगता भी वो सोशल मीडिया है और सोशल मीडिया के उत्ते जिते गीत आ रहे हैं नाटक आ रहे हैं स्किटा आ रही तो ये लघु फिल्म जी है एंट्री 33 ਇਹ ਜਿਹੜੀ ਹੈ ਇਹ ਸਾਡੇ ਕਿਸਾਨ ਸੰਘਰਸ਼ ਦੇ ਵਿੱਚ ਹੱਲਾਸ਼ੇਰੀ ਦੇਣ ਵਾਸਤੇ ਬਹੁਤ ਵੱਡਾ ਯੋਗਦਾਨ ਪਾਵੇਗੀ। ਇਹ ਜੀ ਲਘੂ ਫਿਲਮ ਐਂਟਰੀ 33 ਜਿਨ੍ਹਾਂ ਦੇ ਡਾਇਰੈਕਟਰ ਸਿਕੰਦਰ ਬੰਜਾਰਾ ਜੀ ਨੇ ਇਹਦਾ ਅੱਜ ਪੋਸਟਰ ਰਿਲੀਜ਼ ਕੀਤਾ ਗਿਆ। ਸਾਡੇ ਬਹੁਤ ਹੀ ਸਤਿਕਾਰਯੋਗ ਪਰਮੀਤ ਖੜਿਆਲ ਜੀ ਸਾਹਿਬ, ਪ੍ਰੋਫੈਸਰ ਨਰਿੰਦਰ ਸਿੰਘ ਬਰਾੜ, ਪੰਜਾਬ ਡੈਰੀ ਦੇ ਸੰਪਾਦਕ ਬਲਵਿੰਦਰ ਹਾਜੀ ਜੀ, ਉਹਨਾਂ ਦੀ ਹਾਜ਼ਰੀ ਵਿੱਚ ਇਹ ਪੋਸਟਰ ਰਿਲੀਜ਼ ਕੀਤਾ ਗਿਆ ਅੱਜ। ਅਤੇ ਜਲਦ ਹੀ ਇਹ ਫਿਲਮ ਜਨਵਰੀ ਦੇ ਪਹਿਲੇ ਹਫ਼ਤੇ ਦਰਸ਼ਕਾਂ ਦੇ ਰੂਬਰੂ ਹੋਵੇਗੀ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਪਿਛਲੇ ਜਦੋਂ ਤੋਂ ਸੰਘਰਸ਼ ਚੱਲ ਰਿਹਾ ਉਦੋਂ ਤੋਂ ਹੀ ਮਤਲਬ ਕਿਸਾਨ ਅੰਦੋਲਨ ਸੰਬੰਧਿਤ ਗੀਤ ਜਾਂ ਲਘੂ ਫਿਲਮਾਂ ਆ ਰਹੀਆਂ, ਸੋ ਇਸ ਲੜੀ 'ਚ ਅਸੀਂ ਮਤਲਬ ਇੱਕ ਲਘੂ ਫਿਲਮ ਤਿਆਰ ਕੀਤੀ ਆ ਐਂਟਰੀ 33। ਐਂਟਰੀ 33 ਉਹ ਲਾ ਜਿੱਥੇ ਕੇਂਦਰ ਸਰਕਾਰ ਨੇ ਮਤਲਬ ਇਹ ਲਾ ਪਾਸ ਕੀਤਾ ਕਿਸਾਨ ਵਿਰੋਧੀ ਬਿੱਲ ਜੋ ਕਾਲਾ ਕਾਨੂੰਨ ਹੈ, ਸੋ ਇਸੇ ਨੂੰ ਮਤਲਬ ਮੁੱਖ ਰੱਖ ਕੇ ਅਸੀਂ ਇਹ ਫਿਲਮ ਬਣਾਈ ਆ। ਪਰ ਇਸ ਦਾ ਜੋ ਕਹਿਲਾ ਵਿਸ਼ਾ ਹੈ ਇਹ ਕਿਸਾਨਾਂ ਦੇ ਨਾਲ ਨਾਲ ਅਸੀਂ ਹੋਰ ਜਿਹੜੇ ਸੂਖਮ ਮੁੱਦੇ ਉਹ ਵੀ ਛੋਏ ਆ ਵੀ ਜਦੋਂ ਇਹ ਜਿਹੜਾ ਹੈ ਕਿਸਾਨ ਅੰਦੋਲਨ ਜਦੋਂ ਖਤਮ ਹੋਏਗਾ ਅਤੇ ਉਸ ਤੋਂ ਬਾਅਦ ਜਿਹੜੇ ਆਮ ਵਰਗ ਆ ਨਿਮਨ ਵਰਗ ਆ ਬਹੁਤ ਹੀ ਨਿਮਨ ਵਰਗੇ ਸਲਾਮ ਏਰੀਆ ਕਹਿ ਸਕਦੇ ਹਾਂ ਜਿਹੜਾ ਕਿ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਨਿਊਜ਼ ਚੈਨਲਾਂ 'ਤੇ ਵੀ ਇਸ ਸਮੇਂ ਉਹਨਾਂ ਨੂੰ ਖਾਣ ਪੀਣ ਦੀ ਕੋਈ ਤੰਗੀ ਨਹੀਂ। ਤਾਂ ਜਦੋਂ ਇਹ ਜਿਹੜਾ ਮੋਰਚਾ ਚੱਕਿਆ ਜਾਏਗਾ, ਮੋਰਚੇ ਦਾ ਕੀ ਨਤੀਜਾ ਹੋਏਗਾ ਆਪਾਂ ਇਹਦੇ ਬਾਰੇ ਗੱਲ ਨਹੀਂ ਕਰਾਂਗੇ, ਠੀਕ ਹੈ। ਜਦੋਂ ਇਹ ਮੋਰਚਾ ਚੱਕਿਆਗਾ ਤਾਂ ਉਹਨਾਂ ਲੋਕਾਂ ਦੀ ਕੀ ਹੋਏਗਾ, ਸੋ ਇਸ ਵਿਸ਼ੇ ਨੂੰ ਅਸੀਂ ਬਹੁਤ ਇਸ ਫਿਲਮ ਦੇ ਵਿੱਚ ਫਿਲਮਾਇਆ ਗਿਆ ਹੈ। ਸੋ ਫਿਲਮ ਬਾਰੇ ਜ਼ਿਆਦਾ ਹੋਰ ਗੱਲ ਨਹੀਂ ਕਰੂੰਗਾ ਮੈਂ ਕਿਉਂਕਿ ਬਾਕੀ ਫਿਲਮ ਆਪਾਂ ਜਲਦੀ ਇਹ ਜਿਹੜੀ ਕਦੋਂ ਤੱਕ ਰਿਲੀਜ਼ ਕਰਨ ਦੀ ਉਮੀਦ ਹੈ ਅਤੇ ਕਿਹੜੇ ਪਲੇਟਫਾਰਮ 'ਤੇ ਰਿਲੀਜ਼ ਕਰੋਗੇ ਇਹਨੂੰ? ਦੇਖੋ ਜੀ, ਅਸੀਂ ਇਹ ਫਿਲਮ ਪਹਿਲਾਂ ਤਾਂ ਸੋਚਿਆ ਸੀ ਆਪਣੇ ਯੂਟਿਊਬ ਚੈਨਲ 'ਤੇ, ਪਰ ਫਿਲਮ 'ਚ ਚੰਗਾ ਕੰਮ ਹੋ ਗਿਆ, ਆਰਟਿਸਟ ਨੇ ਵਧੀਆ ਕੰਮ ਕੀਤਾ, ਮੇਰੇ ਪਿੱਛੇ ਖੜੇ ਨੇ ਯਸ਼ਪ੍ਰੀਤ ਮੈਡਮ, ਬਲਵਿੰਦਰ ਜੀ, ਸ਼ਿੰਕਾ ਜੀ, ਬਾਕੀ ਹੋਰ ਸਾਡੇ ਪੰਕਜ ਵੀਰ ਜਾਂ ਜਿੰਨੇ ਵੀ ਆਰਟਿਸਟ ਨੇ, ਸੋ ਕਹਿ ਲਓ ਉਮੀਦ ਨਾਲ ਵਧੀਆ ਕੰਮ ਹੋ ਗਿਆ। ਹੁਣ ਸਾਡਾ ਇਹ ਪਲੈਨਿੰਗ ਆ ਕਿ ਇਸ ਨੂੰ ਅਸੀਂ ਕਿਸੇ ਚੰਗੇ ਚੈਨਲ 'ਤੇ ਰਿਲੀਜ਼ ਕਰਾਂਗੇ। ਸਾਡੀ ਇੱਕ ਦੋ ਚੈਨਲਾਂ ਗੱਲ ਚੱਲ ਰਹੀ ਆ, ਅਤੇ ਜਿਹੜੀ ਗੱਲ ਰਿਲੀਜ਼ਿੰਗ ਦੀ ਤਾਂ ਜਿਹੜੀ ਰਿਲੀਜ਼ ਆ ਸਾਡੀ ਕੋਸ਼ਿਸ਼ ਆ ਕਿ ਅਸੀਂ ਜਨਵਰੀ ਦੇ ਫਸਟ ਵੀਕ ਨੂੰ ਰਿਲੀਜ਼ ਕਰ ਦੇਵਾਂਗੇ। ਅਤੇ ਕੀ ਕਹਿਣਾ ਚਾਹੋਗੇ ਜਿਹੜਾ ਪੋਸਟਰ ਰਿਲੀਜ਼ ਕੀਤਾ ਤੁਸੀਂ ਅੱਜ? ਆਪਾਂ ਸਾਰੇ ਜਾਣਦੇ ਹਾਂ ਕਿ ਦੁਨੀਆ ਭਰ ਦੇ ਜਿਹੜੇ ਲੋਕ ਹੈ ਇਹ ਜਿਹੜੇ ਕਾਲੇ ਖੇਤੀ ਕਾਨੂੰਨ ਪਾਸ ਕੀਤੇ ਆ ਸਰਕਾਰ ਨੇ ਉਹਦੇ ਖਿਲਾਫ਼ ਸੰਘਰਸ਼ ਕਰ ਰਹੇ ਨੇ, ਔਰ ਪੰਜਾਬ ਦੇ ਜਿਹੜੇ ਹੈ ਖਾਸ ਤੌਰ 'ਤੇ ਰੰਗ ਕਰਮੀ, ਫਿਲਮਾਂ ਨਾਲ ਜੁੜੇ ਹੋਏ ਲੋਕ, ਗਾਇਕੀ ਨਾਲ ਜੁੜੇ ਹੋਏ ਲੋਕ ਜਾਂ ਸਾਹਿਤਕਾਰ ਨੇ, ਕਲਾ ਦੇ ਕਿਸੇ ਖੇਤਰ ਨਾਲ ਵੀ ਜੁੜੇ ਹੋਏ ਜਿਹੜੇ ਲੋਕ ਹੈ ਉਹ ਵੀ ਇਸ ਸੰਘਰਸ਼ ਦੇ ਵਿੱਚ ਇੱਕ ਹਿੱਸੇ ਵਜੋਂ ਕੰਮ ਕਰ ਰਹੇ ਨੇ। ਜਿੱਥੇ ਕਿਸਾਨ ਬੈਠੇ ਨੇ ਦਿੱਲੀ ਦੇ ਧਰਨੇ 'ਤੇ, ਮਜ਼ਦੂਰ ਬੈਠੇ ਨੇ ਅਤੇ ਜਾਂ ਹੋਰ ਕਿਰਤੀ ਲੋਕ ਬੈਠੇ ਨੇ, ਉੱਥੇ ਪੰਜਾਬ ਦੇ ਜਿਹੜੇ ਪੰਜਾਬ ਕੀ ਦੁਨੀਆ ਭਰ ਦੇ ਜਿਹੜੇ ਹੈਗੇ ਹੈ ਰੰਗ ਕਰਮੀ ਆ, ਕਲਾਕਾਰ ਨੇ, ਸਾਹਿਤਕਾਰ ਨੇ, ਉਹ ਆਪਣਾ ਜਿਹੜਾ ਆਪਣੀ ਕਲਾ ਦੇ ਖੇਤਰ ਰਾਹੀਂ ਯੋਗਦਾਨ ਪਾ ਰਹੇ ਨੇ। ਔਰ ਜਿਹੜੇ ਸਾਡੇ ਖਾਸ ਤੌਰ 'ਤੇ ਫਰੀਦਕੋਟ ਦੇ ਖੇਤਰ ਦੇ ਜਿਹੜੇ ਕਲਾਕਾਰ ਨੇ ਉਹ ਰੰਗ ਕਰਮੀ ਨੇ ਅਤੇ ਜਾਂ ਭਾਵੇਂ ਫਿਲਮਾਂ ਨਾਲ ਜੁੜੇ ਹੋਏ ਲੋਕ ਨੇ, ਉਹ ਵੀ ਆਪਣਾ ਬਣਦਾ ਯੋਗਦਾਨ ਜਿਹੜਾ ਕਲਾ ਦੇ ਖੇਤਰ ਰਾਹੀਂ ਪਾ ਰਹੇ ਨੇ, ਲੋਕਾਂ ਨੂੰ ਜਾਗਰੂਕ ਕਰ ਰਹੇ ਨੇ। ਸਾਡੇ ਬਹੁਤ ਹੀ ਪਿਆਰੇ ਅਜ਼ੀਜ਼ ਦੋਸਤ ਜਿਹੜੇ ਨੇ ਸਿਕੰਦਰ ਬੰਜਾਰਾ ਅਤੇ ਉਹਦੀ ਜਿਹੜੀ ਸਾਰੀ ਟੀਮ ਆ ਜਿਹਦੇ ਵਿੱਚ ਸਰਤਾਜ ਵੀ ਹੈ ਅਤੇ ਹੋਰ ਦੋਸਤ ਨੇ, ਗੁਰਤੇਜ ਪੱਖੀ ਹੈ, ਬਹੁਤ ਸਾਰੇ ਦੋਸਤਾਂ ਦਾ ਮੈਂ ਨਾਂ ਜਾਣਦਾ ਵੀ ਨਹੀਂ ਗਾ, ਮੇਰੇ ਲਈ ਨਵੇਂ ਨੇ, ਪਰ ਸਾਰੇ ਜਿਹੜੇ ਆ ਮੈਂ ਦੇਖਦਾ ਲਈ ਬੜੇ ਸਰਗਰਮੀ ਦੇ ਨਾਲ ਪਿਛਲੇ 3 ਮਹੀਨੇ ਤੋਂ ਜੁੱਟੇ ਹੋਏ ਨੇ, ਕੋਈ ਗੀਤ ਰਾਹੀਂ, ਕੋਈ ਜਿਹੜੇ ਆ ਸ਼ੋਰਟ ਮੂਵੀ ਰਾਹੀਂ ਜਾਂ ਕੋਈ ਹੋਰ ਸਕਿੱਟਾਂ ਦੇ ਰੂਪ ਦੇ ਵਿੱਚ ਉਹ ਆਪਣੀ ਕਲਾ ਦਾ ਯੋਗਦਾਨ ਜਿਹੜਾ ਪਾ ਰਹੇ ਨੇ। ਅਤੇ ਅਸੀਂ ਜਿਹੜੇ ਲੜਨ ਵਾਲੇ ਲੋਕ ਹੈ, ਕਲਮ ਦੇ ਨਾਲ ਲੜਨ ਵਾਲੇ ਲੋਕ ਹੈ, ਅਸੀਂ ਇਸ ਗੱਲ ਦੇ ਵਿੱਚ ਯਕੀਨ ਰੱਖਦੇ ਹਾਂ ਕਿ ਕਲਾ ਇੱਕ ਅਜਿਹਾ ਮਾਧਿਅਮ ਹੈ ਜਿਹੜਾ ਕਿਸੇ ਦੇ ਵੀ ਮਗ ਦੇ ਜਜ਼ਬਾਤਾਂ ਨੂੰ ਜਿਹੜਾ ਹੋਰ ਮਗਨ ਲਾ ਸਕਦਾ। ਅਤੇ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਅਸੀਂ ਕਲਾਕਾਰ ਲੋਕ ਇਹ ਚੱਲ ਰਹੇ ਸੰਘਰਸ਼ ਵਿੱਚ ਆਪਣਾ ਯੋਗਦਾਨ ਪਾਉਂਦੇ ਰਹਾਂਗੇ। ਅਤੇ ਮੈਂ ਆਪਣੇ ਇਹ ਜਿਹੜੇ ਦੋਸਤ ਨੇ ਹੈਗੇ ਆ ਸਿਕੰਦਰ ਬੰਜਾਰਾ ਜੀ ਅਤੇ ਉਹਦੇ ਸਾਰੀ ਟੀਮ ਜਿਹੜੀ ਹੈ ਉਹਨੂੰ ਇਸ ਯਤਨ ਲਈ ਮੁਬਾਰਕਬਾਦ ਕਹਿੰਦਾ, ਔਰ ਨਾਲ ਦੀ ਨਾਲ ਇਹ ਆਸ ਰੱਖਦਾ ਕਿ ਸਾਡਾ ਇਹ ਕੋਈ ਨਾ ਤਾਂ ਆਖਰੀ ਯਤਨ ਹੈ ਅਤੇ ਨਾ ਪਹਿਲਾ ਯਤਨ ਹੈ, ਇਹ ਆਖਰੀ ਯਤਨ ਨਹੀਂ, ਅਸੀਂ ਬਣ ਦੇਵਾਂਗੇ ਜਿੰਨਾ ਚਿਰ ਤੱਕ ਸੰਘਰਸ਼ ਜਾਰੀ ਰਹੇਗਾ ਅਸੀਂ ਜਿਹੜੇ ਆ ਸਾਰੇ ਕਲਾਕਾਰ ਸੰਘਰਸ਼ ਦੇ ਵਿੱਚ ਪੂਰਨ ਤੌਰ 'ਤੇ ਸਹਿਯੋਗ ਦਿੰਦੇ ਰਹਾਂਗੇ। ਅਤੇ ਹੋਰ ਵੀ ਅਸੀਂ ਜੇ ਸਾਨੂੰ
गीतां दे राही जां स्किटां राही जां लघु फिल्मां राही जिस तरह भी योगदान साडा योग समझणगे लोक उह असीं पाउंदे रहांगे। किसान संघर्ष पिछले लंबे समय तो चल रहा है और इस किसान संघर्ष दे विच हर धिर ने अपना योगदान पाया। ये गोदी मीडिया जो भारत दे विच अपने टीवी चैनलों के राही बहुत झूठ फैला रहा है उसनू तोड़न वास्ते जिहड़ा सब तो वड्डा प्लेटफॉर्म है मैनू लगता भी वह सोशल मीडिया है और सोशल मीडिया के उत्ते जिथे गीत आ रहे ने नाटक आ रहे ने स्किटा आ रही तो यह लघु फिल्म जिहड़ी है एंट्री 33 ਇਹ ਜਿਹੜੀ ਹੈ ਇਹ ਸਾਡੇ ਕਿਸਾਨ ਸੰਘਰਸ਼ ਦੇ ਵਿੱਚ ਹੱਲਾਸ਼ੇਰੀ ਦੇਣ ਵਾਸਤੇ ਬਹੁਤ ਵੱਡਾ ਯੋਗਦਾਨ ਪਾਵੇਗੀ। ਮੈਨੂੰ ਮਾਣ ਹੈ ਕਿ ਇਸ ਫਿਲਮ ਦਾ ਡਾਇਰੈਕਟਰ ਸਿਕੰਦਰ ਮੇਰਾ ਵਿਦਿਆਰਥੀ ਹੈ ਅਤੇ ਇਹੋ ਜਿਹੇ ਵਿਦਿਆਰਥੀ ਹੋਣਗੇ ਤਾਂ ਸਾਡਾ ਵੀ ਮਾਣ ਨਾਲ ਸਿਰ ਉੱਚਾ ਹੋਵੇਗਾ। ਤਾਂ ਅਸੀਂ ਸਾਰੇ ਜਿਹੜੇ ਹੈ ਇਹ ਯੋਗਦਾਨ ਪਾ ਰਹੇ ਹਾਂ, ਪੂਰੇ ਦਾ ਪੂਰਾ ਪੰਜਾਬ ਹਰਿਆਣਾ ਜਿੱਥੇ ਜਿੱਥੇ ਵੀ ਕਿਸਾਨ ਹਿੰਦੁਸਤਾਨ ਦੇ ਵਿੱਚ ਵੱਸਦਾ ਹੈ ਉਹ ਕਿਸਾਨ ਆਪਦਾ ਯੋਗਦਾਨ ਪਾ ਰਿਹਾ। ਇਸ ਯੋਗਦਾਨ ਦੇ ਵਿੱਚ ਹਿੱਸਾ ਪਾਉਣ ਵਾਸਤੇ ਇਹ ਆਰਟੀਕਲ ਇਹ ਐਂਟਰੀ 33 ਜਿਹੜੀ ਇਹ ਲਘੂ ਫਿਲਮ ਬਣਾਈ ਗਈ ਹੈ ਤਾਂ ਜੋ ਜਿਹੜੇ ਕਿਸਾਨ ਵੀਰ ਉੱਥੇ ਬੈਠੇ ਨੇ ਔਰ ਕਿਸਾਨਾਂ ਦੇ ਨਾਲ ਨਾਲ ਜਿਹੜੀ ਮੈਨੂੰ ਹੋਰ ਇਹਦੇ ਵਿੱਚ ਬੜੀ ਖੂਬਸੂਰਤ ਗੱਲ ਲੱਗੀ ਹੈ ਕਿ ਉੱਥੇ ਬੈਠੇ ਜੋ ਦਿੱਲੀ ਦੇ ਵਿੱਚ ਮਜ਼ਦੂਰ ਬੈਠੇ ਨੇ ਜੋ ਉੱਥੋਂ ਦੇ ਬਹੁਤ ਹੀ ਨਿਮਨ ਰੇਖਾ 'ਤੇ ਰਹਿਣ ਵਾਲੇ ਜਿਹੜੇ ਲੋਕ ਨੇ ਜਿਹੜੇ ਭੁੱਖਮਰੀ ਦਾ ਸ਼ਿਕਾਰ ਨੇ ਉਹਨਾਂ ਨੂੰ ਇਸ ਫਿਲਮ ਦੇ ਵਿੱਚ ਬੜੀ ਜਿਹੜਾ ਹੈ ਤਰੀਕੇ ਦੇ ਨਾਲ ਬੜੇ ਚੰਗੇ ਤਰੀਕੇ ਦੇ ਨਾਲ ਪੇਸ਼ ਕੀਤਾ ਗਿਆ। ਉਹਨਾਂ ਦੀਆਂ ਸਮੱਸਿਆਵਾਂ ਨੂੰ ਜਿੱਥੇ ਪੇਸ਼ ਕੀਤਾ ਗਿਆ ਉੱਥੇ ਇਹ ਆਸ ਵੀ ਰੱਖੀ ਗਈ ਹੈ ਕਿ ਜਿਵੇਂ ਕਿਸਾਨ ਸੰਘਰਸ਼ ਲੜ ਰਹੇ ਨੇ ਉਵੇਂ ਇੱਕ ਦਿਨ ਨੂੰ ਉਹ ਨਿਮਨ ਰੇਖਾ ਤੋਂ ਹੇਠਾਂ ਜਾਣ ਵਾਲੇ ਲੋਕ ਵੀ ਸੰਘਰਸ਼ ਲੜਨਗੇ। ਤਾਂ ਅਸੀਂ ਸਾਰਿਆਂ ਨੇ ਇਹ ਯੋਗਦਾਨ ਅੱਜ ਤੱਕ ਜਿਹੜਾ ਪਾਇਆ ਉਸ ਲਈ ਅਸੀਂ ਸਾਰਿਆਂ ਦੇ ਇਹਨਾਂ ਦੇ ਧੰਨਵਾਦੀ ਵੀ ਹਾਂ ਅਤੇ ਅੱਗੇ ਤੋਂ ਵੀ ਅਸੀਂ ਉਮੀਦ ਕਰਦੇ ਹਾਂ ਕਿ ਇਹ ਯੋਗਦਾਨ ਪੈਂਦੇ ਰਹਿਣ। ਸੋ ਅਸੀਂ ਇੱਕ ਮੂਵੀ ਕੀਤੀ ਸੀ ਐਂਟਰੀ 33 ਜੋ ਹੁਣ ਤੁਹਾਡੇ ਸਾਹਮਣੇ ਆਊਗੀ ਥੋੜ੍ਹੇ ਟਾਈਮ ਦੇ ਵਿੱਚ। ਮੇਰਾ ਕਿਰਦਾਰ ਸੀ ਇਹਦੇ ਵਿੱਚ ਇੱਕ ਝੁੱਗੀ ਵਾਲੀ ਕੁੜੀ ਹਾਂ ਮੈਂ। ਸੋ ਮੈਂ ਨੋਰਮਲ ਲਾਈਫ ਦੇ ਵਿੱਚ ਸ਼ਾਇਦ ਇਹ ਲਾਈਫ ਕਦੇ ਜੀਣ ਬਾਰੇ ਸੋਚਿਆ ਵੀ ਨਹੀਂ ਸੀਗਾ, ਬਟ ਥੈਂਕਸ ਟੂ ਸਿਕੰਦਰ ਸਰ ਵੀ ਜਿਨ੍ਹਾਂ ਨੇ ਮੈਨੂੰ ਇਸ ਲਾਈਫ ਨੂੰ ਜੀਣ ਦਾ ਇੱਕ ਮੌਕਾ ਦਿੱਤਾ ਅਤੇ ਮੈਂ ਬਹੁਤ ਕੁਝ ਸਿੱਖਿਆ ਵੀ ਹੈ ਵੀ ਉਹਨਾਂ ਨੂੰ ਕੀ ਲਾਈਫ ਦੇ ਵਿੱਚ ਪ੍ਰੋਬਲਮਸ ਹੁੰਦੀਆਂ ਨੇ, ਕਿਵੇਂ ਖਾਣਾ ਕਰਨਾ। ਅਸੀਂ ਤਾਂ ਆਰਡਰ ਮਾਰ ਦਿੰਦੇ ਹਾਂ ਵੀ ਸਾਨੂੰ ਆਹ ਚੀਜ਼ ਚਾਹੀਦੀ ਹੈ ਉਹ ਚੀਜ਼ ਚਾਹੀਦੀ ਆ, ਬਟ ਉਹਨਾਂ ਕੋਲ ਨਾ ਤਾਂ ਤਾਂਤੇ ਪਾਉਣ ਨੂੰ ਕੱਪੜੇ ਹੁੰਦੇ ਆ ਅਤੇ ਨਾ ਹੀ ਖਾਣ ਨੂੰ ਖਾਣਾ ਹੁੰਦਾ। ਸੋ ਉਹਨਾਂ ਲਈ ਬਹੁਤ ਔਖਾ ਜ਼ਿੰਦਗੀ ਨਾਲ ਲੜਨਾ, ਉਹ ਸੰਘਰਸ਼ ਸਾਡੇ ਤੋਂ ਵੀ ਵੱਧ ਸੰਘਰਸ਼ ਉਹ ਕਰ ਰਹੇ ਨੇ।